बिस्मिल्लाह रहमान रहीम, अस्सलाम वालेकुम जी। लैस अपना चैप्टर नंबर 4 दा अज इंशाल्लाह लास्ट लैसन है, ते लैसन नंबर 8 है, 220 नंबर पेज है। ते अज इंशाल्लाह ताला सी की अपना चैप्टर नंबर 4 मुका दांगे। सिग्नाले दी पैर कोर्सो, सिग्नल है पैर कोर्सो, रस्ते दा रिजर्वातो जरा स्पेशल बनाए गए है, अल क्वाद्रुपेदी द सोमा ए द सेला, यानी कि चार पैरों वाले जेडे जानवर ने, काठी आले ते वजन लैके जान आले, ए वे अपना सेला है जी, काठी है ना, काठी आले जानवर ये सेला है, काठी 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 आले जानवर ते जरा वजन लैके जाते हैं ये वाले, इन्हां वास्ते उन्हें जरा रस्ता बनाए है इन्हां जानवरों लई, तो उत्थे ए वाला सिग्नल लगे हुंदा सोमा इहदी सेला काठी और वजन लैके जाने वाले। अच्छा सवाल नंबर इहदा असीं एक करने आ, इल सिग्नाले राफिग्रातो दिखाया गया सिग्नल नॉन कंसेंट ते इजाजत नहीं देंदा, इल ट्रांजिटो गुजरन दी आई वेहीकोली गड्डिया नू, दिखाया गया सिग्नल गड्डिया नू गुजरन दी इजाजत नहीं देंदा, बिल्कुल ठीक है वेरो, क्योंकि जिथे आ वाला साइन लग्या ओबलीगो भी उत्थों सिर्फ जानवर ही गुजर सकते हैं, गड्डिया नहीं गुजर सकदियां। सवाल नंबर 2, इल सिग्नाले राफिग्रातो दिखाया गया सिग्नल नॉन कंसेंट ते इजाजत नहीं देंदा, इल ट्रांजिटो गुजरन दी अले बिचिकलेते साइकलों वाले नूं भी गुजरन दी इजाजत नहीं है, फिर बिल्कुल नहीं है। सवाल नंबर 3, इल सिग्नाले राफिग्रातो दिखाया गया सिग्नल नॉन कंसेंट ते इजाजत नहीं देंदा, इल ट्रांजिटो गुजरन दी आई वेहीकली ओ गड़ियां कौन मतोरे इलेक्ट्रिको जिहड़ियां इंजन वालियां या बिजली वालियां गड़ियां, वेरो हो गया जिन्हां दा इंजन बिजली वाला, नहीं है इजाजत। इल सिग्नाले राफिग्रातो दिखाया गया सिग्नल ए पोस्ट तो लगे हुंदा है, अल इनीसियो जिथों शुरू हुंदी है, जिथों शुरू हुंदा है दी उन पैर कोर्सो, एक रास्ता रिजर्वाता जरा स्पेशल बनाया गया है मखसूस किया गया है, अली यानी माली जानवरों का दा सेला काठी आले जरे ने, बिल्कुल ठीक हो गया वेरो। सवाल नंबर 5, इल सिग्नाले राफिग्रातो दिखाया गया सिग्नल ए पोस्ट तो लगे हुंदा है, अल इनीसियो जिथों शुरू हुंदा है, दी उन पैर कोर्सो एक रास्ता रिजर्वाता जरा स्पेशल बनाया गए है, अली यानी माली द सोमा जरा वजन लैके जाते हैं, वेरो हो गया। अच्छा सवाल 5 असा कर ले ने, हुन इस पेज नूं याद करन दा की तरीका कार है, तस्वीर तुसां वेख ली, तस्वीर का नाँ की है आनी माली, तुसी इहदा नाम ये रख लो द सोमा ए दा सेला, आनी माली सोमा ए दा सेला, काठी आले ते वजन लैके जाने वाले जानवर। अच्छा आनी माली ए सोमा ए दा सेला तो सानू हुण याद हो गया, हुण अगली गल असां की याद रखनी है कि इत्थों सिर्फ ऐ ही जानवर गुजर सकते हैं, ना का गड्डी गुजर सकती है, ना साइकल वाले गुजर सकते हैं, ना बिज इंजन जड़े ने बिजली वाले वो गुजर सकते हैं, ये नहीं गुजर सकते। 3 सवाल तो साढ़े इंज ठीक हो गए, एक ही सवाल है नॉन कंसेंट इल ट्रांजिटो, नॉन कंसेंट इल ट्रांजिटो, नॉन कंसेंट इल ट्रांजिटो वेहीकली बिचिकलेते ते मोटोरे इलेक्ट्रिको, बिल्कुल है वेरो ने 3 सवाल ठीक है। अगे की पाँगा, ये उत्थे लग्या हुंदा जिथों शुरू हुंदा रस्ता जरा स्पेशल बनाया गया आनी माली दा सेला ते आनी माली दा सोमा, ठीक है। अगलिया 2 सवालों से आंदा कि ए वाला जरा साइन है उस जगह ते लग्या हुंदा जिथों राह शुरू हो जाता, जिस पॉइंट तो फर्ज करो राह शुरू हो जाता कि यार ए रस्ता है ये जानवरों का ही है, सिर्फ इत्थे उन्होंने अपना साइन ला दिता जिथों इनीसियो हुंदा पॉइंट शुरू हुंदा आनी माली दा सेला ते आनी माली दा सोमा, ते ऐ ही अपना इस तस्वीर का
ਨਾ ਹੀ ਪੰਜ ਸਵਾਲ ਸਾਡੇ ਸੌਖੇ ਹੋ ਗਏ ਆ ਵਾਲੇ, ਛੇਵੇਂ ਤਾਂ ਜਾਂਦੇ ਹਾਂ। ਇਲ ਸਿਨਿਆਲੇ ਦਾ ਫਿਗੁਰਾਤ ਇਹ ਪੋਸਟੋਨੇਲਾ ਵਿੱਚ ਨਾਨਜ਼ਾ ਦੀ ਉਹਨਾਂ ਸਕੋਲਾ ਦੀ ਇਕਵੀਤਾਸਿਓਨ ਹੈ। ਅੰਦਰ ਦਿਖਾਇਆ ਗਿਆ ਸਿਗਨਲ ਉੱਥੇ ਲੱਗਿਆ ਹੁੰਦਾ ਜਿਹਦੇ ਨਜ਼ਦੀਕ ਸਕੋਲਾ ਦੀ ਇਕਵੀਤਾਸਿਓਨ ਹੋਏ। ਹਾਰਸ ਰਾਈਡਿੰਗ ਯਾਨੀ ਕਿ ਜਿੱਥੇ ਤੁਹਾਨੂੰ ਸਿਖਾਉਂਦੇ ਨੇ ਨਾ, ਅਤੇ ਘੋੜਸਵਾਰੀ ਸਿਖਾਉਂਦੇ ਨੇ, ਆਉਂਦਾ ਉਹਦੇ ਨਜ਼ਦੀਕ ਲੱਗਿਆ ਹੁੰਦਾ ਸਕੋਲਾ ਦੀ ਇਕਵੀਤਾਸਿਓਨ। ਫਾਲਸੋ ਨਹੀਂ, ਉੱਥੇ ਲੱਗਿਆ ਹੁੰਦਾ ਜਿੱਥੋਂ ਰਾਹ ਸ਼ੁਰੂ ਹੁੰਦਾ ਆਨੀਮਾਲੀ ਦਾ ਸੋਮਾ ਅਤੇ ਆਨੀਮਾਲੀ ਦਾ ਸੇਲਾ, ਇਸ ਲਈ ਹੈ ਫਾਲਸ ਹੋਵੇ। ਸੱਤ, ਸਿਨਿਆਲੇ ਦੀ ਪੈਰੀ ਕੋਲ ਹੋਵੇ ਫਾਲਸ ਹੋਵੇ ਓਬਲੀਗੋ ਦਾ। ਅੱਠ, ਇਲ ਸਿਨਿਆਲੇ ਦਾ ਫਿਗੁਰਾ ਤੋਂ ਦਿਖਾਇਆ ਗਿਆ ਸਿਗਨਲ ਵੀਏ ਤਾਂ ਇਲ ਪਾਸਾ ਜੋ ਆਲੀ ਆਨੀਮਾਲੀ ਦਾ ਸੋਮਾ ਇਹਦਾ ਸੇਲਾ। ਦਿਖਾਇਆ ਗਿਆ ਸਿਗਨਲ ਮਨ੍ਹਾ ਕਰਦਾ ਗੁਜ਼ਰਨਾ ਜਿਹੜੇ ਜਾਨਵਰ ਨੇ ਆਨੀਮਾਲੀ ਦਾ ਸੋਮਾ ਇਹਦਾ ਸੇਲਾ। ਕਾਠੀ ਵਾਲੇ ਜਾਂ ਵਜ਼ਨ ਲੈ ਕੇ ਜਾਣ ਵਾਲਿਆਂ ਜਾਨਵਰਾਂ ਨੂੰ ਮਨ੍ਹਾ ਪੈ ਕਰਦਾ ਫਾਲਸੋ। ਕਿਉਂ ਫਾਲਸ ਹੋਵੇ? ਕਿਉਂਕਿ ਇਹਨਾਂ ਵਾਸਤੇ ਹੀ ਤਿਆਰ ਰੋਡ ਬਣਾਏ ਆ ਗਏ ਆ। ਇਹ ਸਵਾਲ 'ਚ ਆਉਂਦਾ ਵੇਦਤਾ ਪਿਆ ਕਰਦਾ ਇੱਥੋਂ ਆ ਕੇ। ਸਵਾਲ ਨੰਬਰ 9, ਇਲ ਸਿਨਿਆਲੇ ਦਾ ਫਿਗੁਰਾ ਤੋਂ ਦਿਖਾਇਆ ਗਿਆ ਸਿਗਨਲ ਪ੍ਰਨੁੰਚਾ ਅਗਾਹ ਪਿਆ ਕਰਦਾ ਲਾ ਪ੍ਰੇਜੈਂਸਾ ਮੌਜੂਦਗੀ ਦੀ ਆਨੀਮਾਲੀ ਵਾਗਾਂਤੀ ਕਿ ਜੰਗਲੀ ਜਾਨਵਰਾਂ ਦੀ ਮੌਜੂਦਗੀ ਉਹਦੇ ਤੋਂ ਅਗਾਹ ਪਿਆ ਕਰਦਾ। ਦਿਖਾਇਆ ਗਿਆ ਸਿਗਨਲ ਅਗਾਹ ਪਿਆ ਕਰਦਾ ਕਿ ਜੰਗਲੀ ਜਾਨਵਰਾਂ ਦੀ ਮੌਜੂਦਗੀ ਹੈ। ਫਾਲਸੋ ਨਹੀਂ, ਇਹ ਤਾਂ ਰਸਤਾ ਦੱਸ ਰਿਹਾ ਕਿ ਰਸਤਾ ਆਨੀਮਾਲੀ ਦਾ ਸੋਮਾ ਇਹਦਾ ਸੇਲਾ। ਸਵਾਲ ਨੰਬਰ ਆ ਗਿਆ ਸਾਡਾ 10, ਇਲ ਸਿਨਿਆਲੇ ਦਾ ਫਿਗੁਰਾ ਤੋਂ ਦਿਖਾਇਆ ਗਿਆ ਸਿਗਨਲ ਪ੍ਰੇਨੁੰਚਾ ਅਗਾਹ ਪਿਆ ਕਰਦਾ ਲਾ ਓਬਲੀਗੋ ਜ਼ਰੂਰੀ ਹੈ ਦੀ ਦਾਰੇ ਪ੍ਰੇਚੇ ਦਿਨ ਜ਼ਾ ਹੱਕ ਦਵੋ ਲੰਘਣ ਦਵੋ ਵਾਲੀ ਆਨੀਮਾਲੀ ਜਾਨਵਰਾਂ ਨੂੰ ਕਿ ਯਾਤਰਾ ਵਿਰਸਾਨ ਹੋ ਜਿਹੜੇ ਗੁਜ਼ਰਦੇ ਨੇ ਪਏ। ਦਿਖਾਇਆ ਗਿਆ ਸਿਗਨਲ ਸਾਨੂੰ ਅਗਾਹ ਕਰਦਾ ਲਾਜ਼ਮੀ ਹੈ ਕਿ ਤੁਸੀਂ ਜਾਨਵਰਾਂ ਨੂੰ ਲੰਘਣ ਦਵੋ ਜਿਹੜੇ ਉੱਥੋਂ ਗੁਜ਼ਰਦੇ ਨੇ ਪਏ। ਫਾਲਸੋ, ਦਾਰੇ ਪ੍ਰੇਚੇ ਦਿਨ ਜ਼ਿਆਦਾ ਨਹੀਂ ਹੈ ਕਿ ਤੁਸੀਂ ਜਾਨਵਰਾਂ ਨੂੰ ਜਾਣ ਦਵੋ, ਦਾਰੇ ਪ੍ਰੇਚੇ ਦਿਨ ਜ਼ਿਆਦਾ ਨਹੀਂ। ਇਹ ਸਾਨੂੰ ਦੱਸ ਰਿਹਾ ਕਿ ਇੱਥੋਂ ਰਸਤਾ ਸ਼ੁਰੂ ਹੋ ਗਿਆ। ਅਤੇ ਇਹਦਾ ਤਰੀਕਾਕਾਰ ਸੌਖਾ ਹੈ ਹੀ, ਇਹ ਆਨੀਮਾਲੀ ਦਾ ਸੋਮਾ ਅਤੇ ਆਨੀਮਾਲੀ ਦਾ ਸੇਲਾ ਵਾਲੇ ਸਵਾਲ ਵੇਰੋ ਨੇ, ਅਤੇ ਨੋਨ ਕਨਸੈਂਟ ਤਿਆਰ ਦੇ ਵਿੱਚ ਵੀ ਤੁਹਾਨੂੰ ਪਤਾ ਕਿ ਇੰਤਹਾਈ ਈਜ਼ੀ ਨੇ। ਅਤੇ ਸਕੋਲਾ ਦੀ ਇਕਵੀਤਾ ਸਿਓਨੇ ਨਹੀਂ, ਘੋੜਸਵਾਰੀ ਸਿਖਾਉਣ ਵਾਲੇ ਵੀ ਨਹੀਂ, ਪੈਰੀ ਕੋਲੋਂ ਵੀ ਨਹੀਂ, ਵੇਤਾ ਵੀ ਨਹੀਂ ਪਿਆ ਕਰਦਾ। ਅਤੇ ਇਹ ਵੀ ਪੇਜ ਈਜ਼ੀ ਹੈ। ਅੱਛਾ, 221 ਨੰਬਰ ਪੇਜ ਆ ਗਿਆ, ਇਹ ਵੀ ਇੰਤਹਾਈ ਈਜ਼ੀ ਹੈ। ਰਸਤਾ ਜਿਹੜਾ ਸ਼ੁਰੂ ਹੋਇਆ ਸੀ ਆਨੀਮਾਲੀ ਦਾ ਸੇਲਾ ਇਹਦੀ ਸੋਮਾ ਦਾ, ਉਹ ਫੀਨੇ ਹੋ ਗਿਆ, ਖਤਮ ਹੋ ਗਿਆ। ਫੀਨੇ ਦਿਲ ਪੈਰ ਕੋਰਸ ਰਸਤਾ ਖਤਮ ਹੋ ਗਿਆ ਜਿਹੜਾ ਸਪੈਸ਼ਲ ਬਣਾਇਆ ਗਿਆ ਸੀ ਆਨੀਮਾਲੀ ਸੋਮਾ ਇਹਦਾ ਸੇਲਾ ਦਾ। ਸਵਾਲ ਨੰਬਰ 1, ਇਲ ਸਿਨਿਆਲੇ ਦਾ ਫਿਗੁਰਾ ਤੋਂ ਦਿਖਾਇਆ ਗਿਆ ਸਿਗਨਲ ਇਹ ਪੋਸਟ ਤੋਂ ਲੱਗੇ ਹੈ ਇਨ ਕੋਰਿਸਪੋਂਡੈਂਜ਼ਾ ਨਜ਼ਦੀਕ ਦਿਲ ਆ ਫੀਨੇ ਦੀ ਉਹਨੂੰ ਪੈਰ ਕੋਰਸੋ ਜਿੱਥੇ ਰਸਤਾ ਖਤਮ ਹੋ ਗਿਆ ਫਿਰ ਆਨੀਮਾਲੀ ਦਾ ਸੋਮਾ ਫਿਰ ਹੋ ਗਿਆ। ਸਵਾਲ ਨੰਬਰ 2, ਇਲ ਸਿਨਿਆਲੇ ਦਾ ਫਿਗੁਰਾ ਤੋਂ ਦਿਖਾਇਆ ਗਿਆ ਸਿਗਨਲ ਇਹ ਪੋਸਟ ਤੋਂ ਲੱਗੇ ਹੈ ਇਨ ਕੋਰਿਸਪੋਂਡੈਂਜ਼ਾ ਨਜ਼ਦੀਕ ਦਿਲ ਆ ਫੀਨੇ ਦੀ ਉਹਨੂੰ ਪੈਰ ਕੋਰਸੋ ਜਿੱਥੇ ਰਸਤਾ ਖਤਮ ਹੋ ਗਿਆ ਫਿਰ ਲਈ ਆਨੀਮਾਲੀ ਦਾ ਸੇਲਾ ਵੇਰ ਹੋ ਗਿਆ। ਅੱਛਾ, ਇਹਨਾਂ ਦੋਵਾਂ ਸਵਾਲਾਂ ਦੇ ਵਿੱਚ ਹੁਣ ਤੁਸੀਂ ਗੌਰ ਕਰੋ ਅਤੇ ਇੱਥੋਂ ਤੱਕ ਸਵਾਲ 21 ਨੇ, ਇੱਥੋਂ ਤੱਕ ਸਾਰੀ ਹੈ 12 ਅਤੇ 21। ਫੀਨੇ ਤੁਹਾਨੂੰ ਪਤਾ ਕਿ ਜਿੱਥੇ ਇਹ ਲਾਈਨ ਲੱਗੀ ਚਾਹੇ ਪਿੱਛੇ ਵੀ ਕੋਈ ਸਾਈਕਲਾਂ ਵਾਲਾ ਆਇਆ ਜਿਹੜਾ ਵੀ ਪੇਜ ਆਇਆ ਲਾਈਨ ਲੱਗੀ ਤਾਂ ਫੀਨੇ ਹੋ ਗਿਆ, ਉਹ ਰਸਤਾ ਖਤਮ ਹੋ ਗਿਆ। ਠੀਕ ਹੈ, ਅਤੇ ਫੀਨੇ ਦਿਲ ਪੈਰ ਕੋਰਸ ਰਸਤਾ ਖਤਮ ਹੋ ਗਿਆ, ਉਤਲੇ ਸਵਾਲ 'ਚ ਪਿਆਉਂਦਾ ਫਿਰ ਆਨੀਮਾਲੀ ਦਾ ਸੋਮਾ ਅਤੇ ਥੜਲੇ ਸਵਾਲ 'ਚ ਪਿਆਉਂਦਾ ਆਨੀਮਾਲੀ ਦਾ ਸੇਲਾ। ਅਤੇ ਦੋਵੇਂ ਸਵਾਲ ਈਜ਼ੀ ਨੇ ਨਾ, ਚਾਹੇ ਵੱਡੀਆਂ ਲਾਈਨਾਂ ਨੇ ਲੇਕਿਨ ਸਵਾਲ ਕੀ ਨੇ, ਈਜ਼ੀ ਨੇ। ਲਓ, ਥੜਲੇ ਸਵਾਲ 'ਚ ਉਹਨੇ ਆਨੀਮਾਲੀ ਦਾ ਸੋਮਾ ਇਹਦਾ ਸੇਲਾ ਇਕੱਠਾ ਕਰ ਦਿੱਤਾ। ਸਵਾਲ ਨੰਬਰ 3, ਇਲ ਸਿਨਿਆਲੇ ਦਾ ਫਿਗੁਰਾ ਤੋਂ ਦਿਖਾਇਆ ਗਿਆ ਸਿਗਨਲ ਇਹ ਪੋਸਟ ਤੋਂ ਲੱਗੇ ਹੈ ਇਨ ਕੋਰਿਸਪੋਂਡੈਂਜ਼ਾ ਨਜ਼ਦੀਕ ਦਿਲ ਆ ਫੀਨੇ ਦਿਲ ਪੈਰ ਕੋਰਸੋ ਜਿੱਥੇ ਰਸਤਾ ਖਤਮ ਹੋ ਗਿਆ ਰਿਜ਼ਰਵਾਤ ਤੋਂ ਜਿਹੜਾ ਮਖਸੂਸ ਕੀਤਾ ਗਿਆ ਸੀ ਜਾਂ ਸਪੈਸ਼ਲ ਬਣਾਇਆ ਗਿਆ ਸੀ ਅਲੀ ਆਨੀਮਾਲੀ ਦਾ ਸੋਮਾ ਇਹਦਾ ਸੇਲਾ ਜਿਹੜੇ ਜਾਨਵਰ ਸਨ ਕਾਠੀ ਵਾਲੇ ਜਾਂ ਵਜ਼ਨ ਲੈ ਕੇ ਜਾਣ ਵਾਲੇ ਫਿਰ ਹੋ ਗਿਆ। ਤਿੰਨੇ ਸਵਾਲ ਇੰਤਹਾਈ ਈਜ਼ੀ ਨੇ, ਸਮਝੋ ਇਹ ਤਾਂ ਉਹਨੇ ਸਿਰਫ ਜਾਣ ਬੁੱਝ ਕੇ ਆਪਣਾ ਪੇਜ ਬਣਾ ਕੇ, ਲੇਕਿਨ ਇਹ ਵੇਖ ਤੁਹਾਨੂੰ ਉਹਨੇ ਆਸਾਨੀ ਪੈਦਾ ਕੀਤੀ ਹੈ ਸੌਖੇ ਸਵਾਲ ਪਾ ਕੇ। ਸਵਾਲ ਨੰਬਰ 4,
Il segnale raffigurato è posto in vicinanza di un ippodromo. Dikhaya gaya signal nazdik lagge hunda ek race course jithe farz karo inna di koryan di race lagdi hunda ohde nazdik lagge hunda. Sawal false hove eh tuhanu lafz yaad karna pena ippodromo ke edi tasveer hai wali hai jithe race wagaira nahi lagdi hai ippodromo mein. ਆਉਂਦਾ ਉਹਦੇ ਨਜ਼ਦੀਕ ਲੱਗਿਆ ਹੁੰਦਾ ਫਾਲਸ ਹੋਵੇ ਨਹੀਂ ਇਹ ਲੱਗਿਆ ਹੁੰਦਾ ਜਿੱਥੇ ਫੀਨੇ ਹੋਈਏ। ਸਵਾਲ ਨੰਬਰ 5 ਇਲ ਸਿਨੇਲੇ ਰਾਫੀ ਗ੍ਰਾਤ ਦਿਖਾਇਆ ਗਿਆ ਸਿਗਨਲ ਵੇ ਤੈਲ ਤਰਾਂਜੀ ਤੋਂ ਗੁਜ਼ਰਨਾ ਮਨਾ ਪ ਕਰਦਾ ਆਈ ਵੇਈ ਕੋਲੀ ਤਰਾਂਸੀਓ ਨੇ ਐਨੀਮਲੀ ਉਹ ਗੜੀਆਂ ਜਿਹੜੀਆਂ ਜਾਨਵਰ ਖਿੱਚਦੀਆਂ ਨੇ ਪੀਆਂ ਇਹ ਸਿਗਨਲ ਉਹਨਾਂ ਨੂੰ ਮਨਾ ਪਿਆ ਕਰਦਾ ਤਾਂ ਫਾਲਸ ਹੋ ਗਿਆ। ਗੱਲ ਜ਼ਿਹਨ 'ਚ ਰੱਖਣੀ ਹੈ ਫੀਨੇ ਦਿਲ ਪੈਰ ਕੋਰਸ ਦਾ ਸਿਗਨਲ ਹੈ ਫੀਨੇ ਦਿਲ ਪੈਰ ਕੋਰਸ ਦਾ ਸਿਗਨਲ ਹੈ ਜਾਨਵਰਾਂ ਨੂੰ ਜਿਹੜੇ ਜਾਨਵਰ ਗੱਡੀਆਂ ਖਿੱਚ ਰਹੇ ਨੇ ਉਹਨਾਂ ਨੂੰ ਮਨਾ ਨਹੀਂ ਪਿਆ ਕਰਦਾ। ਸਵਾਲ ਨੰਬਰ 6 ਇਲ ਸਿਨੇਲੇ ਰਾਫੀ ਗ੍ਰਾਤ ਤੋਂ ਦਿਖਾਇਆ ਗਿਆ ਸਿਗਨਲ ਇਹ ਪੋਸਟ ਤੋਂ ਲੱਗੇ ਹੈ ਇਨ ਕੋਰਿਸਪੋਂਡੈਂਜ਼ਾ ਨਜ਼ਦੀਕ ਦੇ ਲਾ ਫੀਨੇ ਦੀ ਉਨਤਰਾਤ ਤੋਂ ਜਿੱਥੇ ਰੋਡ ਦਾ ਇੱਕ ਹਿੱਸਾ ਖਤਮ ਹੋ ਗਿਆ ਜਿਸ ਤਰ੍ਹਾਂ ਦਾ ਰੋਡ ਦਾ ਵੀ ਇਹ ਤਾਤਾ ਹੀ ਕਵਾਲੀ ਜਿਹੜਾ ਘੋਰਿਆਂ ਨੂੰ ਮਨਾ ਪਿਆ ਕਰਦਾ ਸੀ ਆਉਂਦਾ ਉਹ ਖਤਮ ਹੋ ਗਿਆ ਦਿਖਾਇਆ ਗਿਆ ਸਿਗਨਲ ਉੱਥੇ ਉਹਦੇ ਨਜ਼ਦੀਕ ਲੱਗਿਆ ਹੁੰਦਾ ਜਿੱਥੇ ਰੋਡ ਦਾ ਇੱਕ ਹਿੱਸਾ ਜਿੱਥੇ ਮਨਾ ਪਿਆ ਕਰਦਾ ਸੀ ਨਾ ਘੋਰਿਆਂ ਨੂੰ ਉਹ ਖਤਮ ਹੋ ਗਿਆ। ਫਾਲਸੋ ਕਵਾਲੀ ਘੋਰਿਆਂ ਨੂੰ ਆਉਂਦੇ ਨੇ ਅਤੇ ਨਹੀਂ ਇਫੀ ਨੇ ਦਿਲ ਪੈਰ ਕੋਰਸ ਹੋਵੇ ਘੋਰਿਆਂ ਨੂੰ ਮਨਾ ਨਹੀਂ ਸੀ ਪਿਆ ਕਰਦਾ। ਸਵਾਲ ਨੰਬਰ 7 ਇਲਸਨੀ ਵਾਲੇ ਲਾਫੀ ਗ੍ਰਾਹ ਤੋਂ ਦਿਖਾਇਆ ਗਿਆ ਸਿਗਨਲ ਇਹ ਪੋਸਟ ਤੋਂ ਲੱਗਿਆ ਹੁੰਦਾ ਇਨ ਕੋਰਿਸਪੋਂਡੈਂਜ਼ਾ ਨਜ਼ਦੀਕ ਦੇ ਲਾਫੀਨੇ ਜਿੱਥੇ ਖਤਮ ਹੋ ਜਾਂਦਾ ਡੀ ਉਨ ਪੈਰ ਕੋਰਸ ਰਸਤਾ ਰਿਜ਼ਰਵਾਤਾ ਜਿਹੜਾ ਮਖਸੂਸ ਕੀਤਾ ਗਿਆ ਸੀ ਜਾਂ ਸਪੈਸ਼ਲ ਬਣਾਇਆ ਗਿਆ ਸੀ ਸੋਲੋ ਸਿਰਫ ਸੋਲੋ ਤੋਂ ਆ ਕੇ ਆਈ ਕਵਾਲੀ ਦਾ ਕੋਰਸ ਆ ਜਿਹੜੇ ਰੇਸ ਵਾਲੇ ਘੋੜੇ ਨੇ ਉਹਨਾਂ ਵਾਸਤੇ ਜਿਹੜਾ ਰਸਤਾ ਮਖਸੂਸ ਕੀਤਾ ਗਿਆ ਸੀ ਆਉਂਦਾ ਉਹ ਖਤਮ ਹੋ ਗਿਆ ਫਾਲਸ ਹੋ ਗਿਆ ਸੋਲੋ ਨਹੀਂ ਹੈ ਇਹ ਸਾਰੇ ਐਨੀਮਲ ਦਾ ਸੋਮਾ ਹੀ ਦਾ ਸੇਲ ਹੈ ਅਤੇ ਦੋਵੇਂ ਪੇਜ ਇੰਤਹਾਈ ਈਜ਼ੀ ਨੇ ਲਓ ਇਹ ਓਬਲੀਗੋ ਦੇ ਤਕਰੀਬਨ ਇਹ ਅਗਲੇ ਪੇਜ ਥੋੜ੍ਹੇ ਕੋਈ ਟਾਪਿਕ ਤੋਂ ਹਟ ਕੇ ਨੇ ਸਿਨਿਆਲੇ ਓਬਲੀਗੋ ਦੇ ਨੇ ਲੇਕਿਨ ਇਹ ਵੇਖੇ ਇਹ ਇਸ ਸਿਗਨਲ ਰਫੀਗੁਰਾਤੋ ਇੰਡੀਕਾ ਕਿ ਬਿਜ਼ੋਨੀਅਰ ਅਲੈਂਟਾਰੇ ਐ ਫਰਮਾਰਸੀ ਅਲਾ ਦੋਗਾਨਾ ਲੇਕਿਨ ਇਹ ਵੇਖੇ ਇਹਨਾਂ ਦਾ ਜਿਹੜਾ ਸਾਈਨ ਬਣੇ ਆ ਨਾ ਇਹ ਸਮਝੋ ਦਿਵੀਏ ਤੋਲ ਹੈ ਇਹ ਤਿੰਨ ਪੇਜ ਨੇ ਸਿਨਿਆਲੇ ਓਬਲੀਗੋ ਦੇ ਨੇ ਸਾਈਨ ਕੀ ਹੈ ਦਿਵੀਏ ਤੋਲ ਇਹ ਵੇ ਦੁਗਾਨਾ ਦੁਗਾਨਾ ਹੁੰਦਾ ਕਸਟਮ ਪੁਆਇੰਟ ਇੰਟਰਨੈਸ਼ਨਲ ਜਦੋਂ ਇੱਕ ਮੁਲਕ ਤੋਂ ਦੂਜੇ ਮੁਲਕ 'ਚ ਜਾਓ ਤਾਂ ਦੁਗਾਨਾ ਕਸਟਮ ਵਾਲਾ ਪੁਆਇੰਟ ਹੁੰਦਾ ਨਾ ਇਹ ਉਹਦਾ ਸਾਈਨ ਹੈ ਅਤੇ ਦੁਗਾਨਿਆਂ ਦੇ ਉੱਤੇ ਅਸਾਂ ਰੁਕਣਾ ਹੁੰਦਾ ਇਹ ਹੁਣ ਕੀ ਪਿਆਉਂਦਾ 222 ਨੰਬਰ ਪੇਜ ਇਲਸਨੀ ਵਾਲੇ ਰਾਫੀ ਗ੍ਰਾਤ ਤੋਂ ਦਿਖਾਇਆ ਗਿਆ ਸਿਗਨਲ ਪ੍ਰੈਸ ਕਰੀਵੇ ਕਹਿਤਾ ਹੈ ਦੀ ਆਰ ਐਸ ਤਾਰ ਸੀ ਰੁਕ ਜਾਓ ਅਲਵਾਰ ਕੋ ਦੋਗਾਨਾ ਵਾਲੇ ਕਸਟਮ ਪੁਆਇੰਟ ਹੈ ਅਤੇ ਉੱਥੇ ਰੁਕ ਜਾਓ ਦਿਖਾਇਆ ਗਿਆ ਸਿਗਨਲ ਕਹਿਤਾ ਹੈ ਕਸਟਮ ਪੁਆਇੰਟ ਹੈ ਰੁਕ ਜਾਓ ਵੇਰੋ। ਸਵਾਲ ਨੰਬਰ 2 ਇਲਸਨੀ ਵਾਲੇ ਰਾਫੀ ਗ੍ਰਾਤ ਤੋਂ ਦਿਖਾਇਆ ਗਿਆ ਸਿਗਨਲ ਓਬਲੀਗਾ ਲਾਜ਼ਮ ਹੈ ਅਦ ਆਰ ਐਸ ਤਾਰ ਸੀ ਰੁਕਣਾ ਅਲਾ ਫਰੋਂਤੀਏਰਾ ਬਾਰਡਰ 'ਤੇ ਪੇਰਿਲ ਕੰਟਰੋਲੋ ਦੋਗਾ ਨਾਲ ਹੈ ਜਿਹਨਾਂ ਕੰਟਰੋਲ ਕਰਨਾ ਸਮਾਨ ਨੂੰ ਕਸਟਮ ਵਾਸਤੇ ਵੇਰੋ ਹੋ ਗਿਆ। ਸਵਾਲ ਨੰਬਰ 3 ਇਲਸਨੀ ਵਾਲੇ ਰਾਫੀ ਗੁਰਾਤ ਤੋਂ ਦਿਖਾਇਆ ਗਿਆ ਸਿਗਨਲ ਇੰਦਿਕਾ ਦੱਸ ਰਿਹਾ ਕਿ ਬਿਜ਼ੋਨੀਆ ਜ਼ਰੂਰਤ ਰਾਲਿੰਤਾਰ ਆਸਤਾ ਹੋਣ ਦੀ ਇਹ ਫਿਰ ਮਾਰਸੀ ਉਹ ਰੁਕ ਜਾਣ ਦੀ ਆਲਾ ਦੋਗਾਨਾ ਕਸਟਮ ਪੁਆਇੰਟ 'ਤੇ ਵੇਰੋ ਹੋ ਗਿਆ। ਸਵਾਲ ਨੰਬਰ 4 ਇਲਸਨੀ ਵਾਲੇ ਰਾਫੀ ਗੁਰਾਤ ਤੋਂ ਦਿਖਾਇਆ ਗਿਆ ਸਿਗਨਲ ਸਿਨਿਆਲਾ ਇਸ਼ਾਰਾ ਦੇ ਰਿਹਾ ਉਨ ਵਾਰਕ ਦੋਗਾ ਨਾਲ ਹੈ ਕਸਟਮ ਪੁਆਇੰਟ ਹੈ ਅਲਕੋਆਲ ਹੈ ਜਿੱਥੇ ਇਹ ਓਬਲੀਗਾਟੋਰੀ ਫਿਰ ਮਾਰਸੀ ਲਾਜ਼ਮੀ ਰੁਕ ਜਾਣਾ ਵੇਰੋ ਹੋ ਗਿਆ। ਅੱਛਾ ਇਹ ਠੀਕ ਹੈ ਇਹ ਦੁਗਾਨਾ ਦੀ ਤਸਵੀਰ ਹੀ ਉੱਤੇ ਉਹਨਾਂ ਨਾਲ ਦੁਗਾਨਾ ਲਿਖੇ ਆ ਵੀ ਇਹਦਾ ਮਤਲਬ ਹੈ ਕਸਟਮ ਪੁਆਇੰਟ ਅਤੇ ਕਸਟਮ ਵਾਲੀ ਜਗ੍ਹਾ ਬਾਰਡਰਾਂ ਦੇ ਉੱਤੇ ਅਤੇ ਅਗਰ ਇਸ ਤਸਵੀਰ ਨਾਲ ਤੁਸੀਂ ਇੰਝ ਵੀ ਕਰ ਲਓ ਨਾ
ਦੋਗਾ ਨਾਲ ਹੈ। ਚਲੋ ਫਾਲਸ ਕਰਕੇ ਫਿਰ ਦੱਸਣਾ। ਇਲਸਨੀ ਵਾਲੇ ਰਾਫੀ ਗੁਰਾ ਤੋਂ ਦਿਖਾਇਆ ਗਿਆ ਸਿਗਨਲ ਪ੍ਰੇਨੁੰਚਾ ਅਗਾਹ ਪਿਆ ਕਰਦਾ ਲਾ ਪ੍ਰੇਜੈਂਸਾ ਮੌਜੂਦਗੀ ਦੀ ਉਨ ਕੌਮੀ ਸਿਰਾਤੋ ਦੀ ਪੁਲਿਸ ਹੈ ਕਿ ਪੁਲਿਸ ਦੀ ਮੌਜੂਦਗੀ ਹੈ। ਫਾਲਸੋ ਇਹ ਦੁਗਾਨਾ ਕਸਟਮ ਪੁਆਇੰਟ ਹੈ, ਇਹ ਤੁਸੀਂ ਯਾਦ ਕਰਨਾ। ਆਲਤ ਦੁਗਾਨਾ ਦਾ ਮਤਲਬ ਯਾਦ ਕਰ ਲਓਗੇ ਨਾ ਤਾਂ ਪੁਲਿਸ ਦੀ ਮੌਜੂਦਗੀ ਹੈ ਤਾਂ ਫਾਲਸ ਹੋ ਗਿਆ। ਸਵਾਲ ਨੰਬਰ 6, ਇਲਸਨੀ ਵਾਲੇ ਰਾਫੀ ਗੁਰਾਤ ਤੋਂ ਦਿਖਾਇਆ ਗਿਆ ਸਿਗਨਲ ਓਬਲੀਗਾ ਲਾਜ਼ਮ ਹੈ ਆ ਰਹੇ ਲਾਲਿਨ ਤਾਰੇ ਆਸਤਾ ਹੋ ਜਾਣਾ ਫਿਰ ਮਨ ਦੋਜ਼ੀ ਰੁਕ ਜਾਣਾ ਅਲਵਾਰ ਕੋ ਦੋਗਾ ਨਾਲ ਹੈ ਕਸਟਮ ਬੋਰਡ ਦੇ ਸਾਹਮਣੇ ਕਸਟਮ ਪੁਆਇੰਟ 'ਤੇ ਸੋਲੋ ਆਉਂਦਾ ਪਿਆ। ਸੋਲੋ ਸਿਰਫ ਸੇ ਈ ਸੇ ਸੀ ਆਨੋ ਉਹ ਜੇਤੀ ਉਹ ਮੈਰਚੀ ਦੀ ਦਿੱਖਿਆ ਰਾ ਰਹੇ ਆਉਂਦਾ ਅਗਰ ਤੁਹਾਡੇ ਕੋਲ ਸਮਾਨ ਹੈ ਨਾ ਕੋਈ ਕਸਟਮ ਵਾਲਾ ਤਾਂ ਫਿਰ ਹੀ ਤੁਸੀਂ ਰੁਕਣਾ ਉਂਝ ਨਹੀਂ ਅਤੇ ਸੋਲੋ ਤੋਂ ਆ ਕੇ ਸਵਾਲ ਫਾਲਸ ਹੋਵੇ। ਸੋਲੋ ਸੇ ਸੀ ਆਨੋ ਉਹ ਜੇਤੀ ਉਹ ਮਾਰਚੀ ਅਗਰ ਤੁਸੀਂ ਕੋਈ ਸਮਾਨ ਜਾਂ ਕੋਈ ਚੀਜ਼ਾਂ ਰੱਖਦੇ ਹੋ ਦਾ ਦਿਖ ਰਿਹਾ ਰਾ ਰਿਹਾ ਲਈ ਜਾਂ ਕੋਈ ਕਸਟਮ ਵਾਲਾ ਸਮਾਨ ਰੱਖਦੇ ਹੋ ਜਿਹੜਾ ਤੁਸੀਂ ਪੇ ਵਗੈਰਾ ਕਰਨਾ ਤਾਂ ਕਹਿੰਦਾ ਫਿਰ ਰੁਕ ਜਾਣਾ ਨਹੀਂ ਤਾਂ ਤੁਸੀਂ ਸਿੱਧੇ ਅਗਰ ਆਉਂਦੇ ਹੋ ਪੇ 60-70-80 ਦੀ ਸਪੀਡ ਦੇ ਉਹਦੇ ਸਪੀਡ ਨਾਲ ਜਾਂਦੇ ਜਾਓ ਤੁਹਾਡੇ ਕੋਲ ਅਗਰ ਕੋਈ ਚੀਜ਼ ਨਹੀਂ ਹੈ ਤਾਂ ਤੁਸੀਂ ਰੁਕਣਾ ਤਾਂ ਇਸ ਲਈ ਇਹ ਫਾਲਸ ਹੋਵੇ। ਸਵਾਲ ਨੰਬਰ 7, ਇਲਸਨੇ ਵਾਲੇ ਦਾ ਫਿਗਰਾਤ ਪੇਰੇ ਨੁਨਚਾ ਲਾ ਪ੍ਰੇਜੈਂਸਾ ਅਗਾਹ ਪਿਆ ਕਰਦਾ ਮੌਜੂਦਗੀ ਦੀ ਉਹਨੇ ਕਮਾਂਦੋਸਤਾ ਸੀ ਉਹਨੇ ਕਾਰਾਬਨੀਅਰੀ ਦੇ ਸਟੇਸ਼ਨ ਦੀ ਮੌਜੂਦਗੀ ਹੈ। ਫਾਲਸੋ ਕਸਟਮ ਦੀ ਹੈ। 8, ਇਲਸਨੇ ਵਾਲੇ ਦਾ ਫਿਗਰਾਤ ਸੀ ਤਰੋਵਾ ਅਗਰ ਇਹ ਸਿਗਨਲ ਮਿਲਦਾ ਸੋਲੋ ਵਾਲਾ ਫਰੋਂਤੀਏਰਾ ਸਿਰਫ ਬਾਰਡਰ ਕੌਨ ਉਨ ਪਾਇਜ਼ੇ ਦੇ ਲਾ ਕਮੂਨੀਤਾ ਐਰੋਪਿਆ ਅੰਦਰ ਦਿਖਾਇਆ ਗਿਆ ਸਿਗਨਲ ਮਿਲਦਾ ਸਿਰਫ ਜਿਹੜੇ ਯੂਰਪ ਯੂਨੀਅਨ ਦੇ ਬਾਰਡਰ ਨੇ ਉਹਨਾਂ ਦੇ ਉੱਤੇ ਕੌਣ ਪਾਇਜ਼ੇ ਦੇ ਲਾ ਕਮੂਨੀਤਾ ਐਰੋਪਿਆ ਜਿਹੜੇ ਯੂਰਪ ਦੇ ਬਾਰਡਰ ਨੇ ਅੰਦਰ ਸਿਰਫ ਇਹ ਦੁਗਾਨਿਆਂ ਦਾ ਉਹਦੇ 'ਤੇ ਮਿਲਦਾ। ਫਾਲਸੋ ਨਹੀਂ ਹੈ, ਹਰ ਬਾਰਡਰ 'ਤੇ ਹੁੰਦਾ ਹੈ। ਅੱਛਾ ਹੁਣ ਇਹਦੇ 'ਚ ਕੀ ਕਰਨਾ, ਦੁਗਾਨਾ ਆ ਗਿਆ ਤਸਵੀਰ ਦੁਗਾਨਾ ਦੋਗਾ ਨਾਲ ਹੈ ਦੁਗਾਨਾ ਅਤੇ ਦੋਗਾ ਨਾਲ ਹੈ ਦੁਗਾਨਾ ਦੋਗਾ ਨਾਲ ਇਹਦੇ ਇਹ ਸਵਾਲ ਫਿਰ ਹੋ ਜਾਂਦੇ ਨੇ ਸਾਰੇ ਹੀ। ਇੱਕ ਸਿਰਫ ਫਾਲਸ ਹੈ ਦੋਗਾ ਨਾਲ ਹੈ ਸੋਲੋ ਤੋਂ ਸੇ ਸੀ ਆਨੋ ਉਹ ਜੇਤੀ ਉਹ ਮੈਚ ਦਿਲਾ ਦਿੱਕੇ ਆ ਰਹੇ ਸਿਰਫ ਇਹ ਸਵਾਲ ਫਾਲਸ ਹੋਵੇ ਬਾਕੀ ਦੇ ਸਾਰੇ ਵੇਰੋ ਨੇ ਅਤੇ ਅਗਰ ਇਹ ਦੁਗਾਨਾ ਦੇ ਨਾਲ ਪੁਲੀਸੀ ਆ ਜਾਂਦਾ ਕਾਰਾਬਨੇਰੀ ਆ ਜਾਂਦਾ ਅਤੇ ਕਮੂਨੀਤਾ ਐਰੋਪਿਆ ਦੇ ਵਿੱਚ ਇਹ ਵੀ ਫਾਲਸੋ ਨੇ ਠੀਕ ਹੈ ਜੇ ਤੁਸੀਂ ਮਾੜਾ ਚੰਗਾ ਚਲੋ ਜ਼ਿਹਨ 'ਚ ਰੱਖ ਲਵੋ ਨਾ ਦੁਗਾਨਾ ਦੇ ਨਾਲ ਕਿਉਂਕਿ ਇਹ 3 ਪੇਜ ਨੇ ਇਹ ਟਾਪਿਕ ਤੋਂ ਫੁੱਲ ਹਟ ਕੇ ਨੇ ਇਹ ਅਲੈਦਾ ਹੀ ਨੇ ਦੁਗਾਨਾ ਦੇ ਨਾਲ ਅਗਰ ਇਹ ਚੀਜ਼ ਆ ਜਾਂਦੀ ਹੈ ਕਾਰਾਬਨੇਰੀ ਹੈ ਅਤੇ ਜਾਂ ਦੁਗਾ ਨਾਲ ਹੈ ਸੋਲੋ ਜਾਂ ਪੁਲੀਸੀਆ ਅਤੇ ਫਾਲਸੋ ਨੇ ਬਾਕੀ ਦੁਗਾਨਾਂ ਦੇ ਨਾਲ ਦੁਗਾ ਨਾਲ ਹੈ ਦੁਗਾਨਾ ਦੁਗਾ ਨਾਲ ਆ ਨੇ ਅਤੇ ਇਹ ਵੇਰੋ ਸਵਾਲ ਨੇ ਇਹ ਤੁਸੀਂ ਹਲਕੀ ਜੀ ਨਾ ਇਹਨਾਂ ਨੂੰ ਉਂਝ ਵੀ ਪ੍ਰੈਕਟਿਸ ਕਰਨੀ ਹੈ ਆਪਣੇ ਜ਼ਿਹਨ 'ਚ ਬਹਾਨਾ ਸਮਝਣਾ ਕਿਉਂਕਿ ਮੈਂ ਗੈਸ ਦੇ ਹੱਕ 'ਚ ਨਹੀਂ ਹੈ ਗੈਸ ਤੁਹਾਨੂੰ ਮੇਨ ਮੇਨ ਹੋਣ ਦੇ ਜ਼ਿਆਦਾ ਮਜ਼ੀਦ ਗੈਸ ਦੇ ਕੇ ਤਾਂ ਕਨਫਿਊਜ਼ਨ ਨਹੀਂ ਪਾਣੀ ਲੇਕਿਨ ਇਹ ਵੇ ਕਿ ਅਗਰ ਉਂਝ ਸਮਝੋ ਤਾਂ ਨਾਲ ਇਹ ਵੇ ਕਿ ਇਹਨੂੰ ਵੀ ਜ਼ਿਹਨ 'ਚ ਰੱਖ ਲਓ ਅਗਰ ਬੰਦਾ ਬਾਸ ਦਫ਼ਾ ਭੁੱਲ ਜਾਏ ਤਾਂ ਤੁਹਾਨੂੰ ਹੋ ਸਕਦਾ ਇਹ ਹੀ ਪੁਆਇੰਟ ਚੇਤਾ ਆਈਏ। 223 ਨੰਬਰ ਪੇਜ ਆ ਗਿਆ ਉਹ ਆਲਤ ਦੁਗਾਨਾ ਦਾ ਸੀ ਅਤੇ ਇਹ ਵਾਲਾ ਆਲਤ ਪੁਲਿਸ ਹੀ ਹੈ ਪੁਲਿਸ ਦਾ ਸਾਈਨ ਹੈ ਯਾਨੀ ਕਿ ਜਿੱਥੇ ਪੁਲਿਸ ਨੇ ਨਾਕਾ ਲਾਇਆ ਹੁੰਦਾ ਰੋਡ ਬਲਾਕ ਕੀਤਾ ਹੁੰਦਾ ਤਸਵੀਰ ਤੁਹਾਨੂੰ ਮੈਂ ਵਹਾ ਦੇਵਾਂ ਇਹ ਵੇ ਆਲਤ ਦੁਗਾਨਾ ਦੁਗਾਨਾ ਜਿਹੜੇ ਬਾਰਡਰਾਂ ਦੇ ਉੱਤੇ ਆਲਤ ਦੁਗਾਨਾ ਅਤੇ ਇਹ ਤਸਵੀਰ ਹੈ ਆਲਤ ਪੁਲੀਸੀਆ ਕਾਰਾਬਨੇਰੀ ਨੇ ਜਿੱਥੇ ਇੰਨਾ ਰੋਡ 'ਤੇ ਨਾਕਾ ਲਾਇਆ ਹੁੰਦਾ ਰੋਡ ਬਲਾਕ ਕੀਤਾ ਹੁੰਦਾ ਓਬਲੀਗੋ ਦਾ 223 ਨੰਬਰ ਪੇਜ ਹੈ। ਸਵਾਲ ਨੰਬਰ 1, ਇਲਸਨੇ ਵਾਲੇ ਰਾਫੀ ਗੁਰਾਤ ਤੋਂ ਦਿਖਾਇਆ ਗਿਆ ਸਿਗਨਲ ਪ੍ਰੇਨੁੰਚਾ ਅਗਾਹ ਪਿਆ ਕਰਦਾ ਲਾ ਪ੍ਰੇਜੈਂਸਾ ਮੌਜੂਦਗੀ ਦੀ ਉਨ ਪੋਸਤੋ ਦੀ ਬਲੋਕੋ ਇੱਕ ਜਗ੍ਹਾ 'ਤੇ ਬਲੋਕੋ ਸਤਰਾਦਾਲ ਰਾਊਡ ਨੂੰ ਬਲਾਕ ਕੀਤਾ ਇਸ ਸਥਿਤੀ ਦਾ ਔਰਗਾਨਿਕ ਪੁਲੀਸੀਆ ਪੁਲਿਸ ਦੀ ਤਰਫੋਂ ਦਿਖਾਇਆ ਗਿਆ ਸਿਗਨਲ ਅਗਾਹ ਪਿਆ ਕਰਦਾ ਕਿ ਅੱਗੇ ਇੱਕ ਜਗ੍ਹਾ ਜਿੱਥੇ ਪੁਲਿਸ ਦੀ ਮੌਜੂਦਗੀ ਹੈ ਔਰ ਉਹਨਾਂ ਬਲਾਕ ਕੀਤਾ ਰੋਡ ਨੂੰ ਪੁਲਿਸ ਵਾਲਿਆਂ ਨੇ ਵੇਰੋ। ਸਵਾਲ ਨੰਬਰ 2,
ਇਲਸਨੀ ਵਾਲੇ ਲਾਫੀ ਗ੍ਰਾਤ ਤੋਂ ਦਿਖਾਇਆ ਗਿਆ ਸਿਗਨਲ ਓਬਲੀਗਾ ਲਾਜ਼ਮ ਹੈ ਅਰੇ ਸਤਾਰ ਸੀ ਰੁਕ ਜਾਣਾ ਇਨ ਪ੍ਰੋਸੀਮੀਤਾ ਅੱਗੇ ਦੀ ਬਲੋਕੋ ਸਤਰਾ ਦਾ ਹਾਲ ਹੈ ਜਿਹੜਾ ਰੋਡ ਬਲਾਕ ਹੋਇਆ ਇਸ ਦਾ ਔਰਗਾਨਿਕ ਪੁਲਿਸ ਜਾਂ ਪੁਲਿਸ ਦੀ ਤਰਫੋਂ ਦਿਖਾਇਆ ਗਿਆ ਸਿਗਨਲ ਲਾਜ਼ਮੀ ਕਰਦਾ ਰੁਕਣਾ ਅਗਲੀ ਜਗ੍ਹਾ 'ਤੇ ਜਿੱਥੇ ਰੋਡ ਬਲਾਕ ਕੀਤਾ ਪੁਲਿਸ ਵਾਲਿਆਂ ਨੇ ਸਵਾਲ ਨੰਬਰ 3 ਇਲਸਨੀ ਵਾਲੇ ਲਾਫੀ ਗ੍ਰਾਹ ਤੋਂ ਦਿਖਾਇਆ ਗਿਆ ਸਿਗਨਲ ਇੰਡੀਕਾ ਦੱਸ ਰਿਹਾ ਲਓ ਓਬਲੀਗੋ ਦੀ ਅਰੈਸਟਾਰ ਸੀ ਅਰੈਸਟ ਤੋਂ ਜ਼ਰੂਰੀ ਰੁਕ ਜਾਣਾ ਅੱਧ ਉਨ ਪੋਸਟੋ ਦੀ ਬਲੋਕੋ ਇੱਕ ਜਗ੍ਹਾ ਜਿਹੜੀ ਬਲਾਕ ਕੀਤੀ ਇਸ ਤਰ੍ਹਾਂ ਦਾਲ ਇਸਤੀਤੀ ਦਲੀ ਔਰਗਾਨਿਕ ਦੀ ਪੁਲਿਸ ਆ ਪੁਲਿਸ ਵਾਲਿਆਂ ਨੇ ਜਿਹੜੀ ਅੱਗੇ ਬਲਾਕ ਕੀਤੀ ਉੱਥੇ ਲਾਜ਼ਮੀ ਰੁਕ ਜਾਣਾ 4 ਇਲਸਨੀ ਵਾਲੇ ਰਾਫੀ ਗ੍ਰਾਹ ਤੋਂ ਦਿਖਾਇਆ ਗਿਆ ਸਿਗਨਲ ਸਿੰਨੇ ਵਾਲਾ ਪੋਸਟੋ ਦੀ ਬਲੋਕੋ ਜਗ੍ਹਾ ਇਸ ਤਰ੍ਹਾਂ ਦਾਲ ਹੈ ਰੋਡ ਬਲਾਕ ਦੀ ਸਥਿਤੀ ਜਿੱਦਾਂ ਔਰਗਾਨਿਕ ਪੁਲਿਸ ਜਾਂ ਪੁਲਿਸ ਦੀ ਤਰਫੋਂ ਵੱਲ ਖਵਾਲ ਹੈ ਜਿੱਥੇ ਓਬਲੀਗਾਟੋਰੀ ਫਿਰ ਮਾਰ ਸੀ ਲਾਜ਼ਮੀ ਰੁਕ ਜਾਣਾ ਦਿਖਾਇਆ ਗਿਆ ਸਿਗਨਲ ਸਾਨੂੰ ਦੱਸ ਰਿਹਾ ਕਿ ਅੱਗੇ ਇੱਕ ਜਗ੍ਹਾ ਜਿੱਥੇ ਰੋਡ ਬਲਾਕ ਕੀਤਾ ਪੁਲਿਸ ਵਾਲਿਆਂ ਨੇ ਔਰ ਲਾਜ਼ਮੀ ਹੈ ਖਵਾਲੇ ਓਬਲੀਗਾਟੋਰੀ ਫਿਰ ਮਾਰ ਸੀ ਸਾਡਾ ਰੁਕਣਾ ਸਵਾਲ ਨੰਬਰ 5 ਇੱਕ ਫਾਸਲੇ ਤੋਂ ਨਾ ਰੱਖੇ ਆ ਅਗਰ ਫਰਜ਼ ਕਰੋ ਕਿ ਪੁਲਿਸ ਵਾਲੇ ਇੱਥੇ ਖਲੋਤੇ ਨੇ ਨਾ ਅਤੇ ਇਹ ਉਹਨਾਂ ਇੱਥੇ ਰੱਖੇ ਆ ਸਿਤਵਾਦ ਤੋਂ ਨਾ ਥੋੜ੍ਹਾ ਕੁ ਪਿੱਛੇ ਰੱਖੇ ਆ ਬਲਾਕ ਹੋਣ ਵਾਲੀ ਜਗ੍ਹਾ 'ਚੋਂ ਇਹ ਰਿਪੇ ਤੋਂ ਅਲ ਅਲ ਤੇਜ਼ਾ ਦਿਲ ਪੁੰਤੋ ਦੀ ਅਰੈਸਟੋ ਉਹ ਰਿਪੀਟ ਹੁੰਦਾ ਜਿੱਥੇ ਤੁਸੀਂ ਰੁਕਣਾ ਫਰਜ਼ ਕਰੋ ਇੱਥੇ ਅਗਰ ਤੁਸੀਂ ਉਹ ਪੁਲਿਸ ਵਾਲਿਆਂ ਨੇ ਰੋਡ ਬਲਾਕ ਕੀਤਾ ਉਹਨਾਂ ਇੱਥੇ ਲਾਏ ਆ ਇੱਥੇ ਲਾਏ ਆ ਰਿਪੀਟ ਹੁੰਦਾ ਕਿ ਇੱਥੇ ਆ ਕੇ ਤੁਸੀਂ ਰੁਕ ਜਾਣਾ ਵੇਰੋ ਹੋ ਗਿਆ ਇਹਦਾ ਹੁਣ ਮੈਂ ਤੁਹਾਨੂੰ ਗੈਸ ਦੇ ਦਿੰਦਾ ਵਾਂ ਆਲਸੀਆ ਦਾ ਬਸ ਇਹ ਜ਼ਿਹਨ 'ਚ ਰੱਖ ਲਿਆ ਜੇ ਠੀਕ ਨਾਲ ਸਮਝ ਲਿਆ ਜੇ ਲੇਕਿਨ ਇਹ ਜ਼ਿਹਨ 'ਚ ਰੱਖ ਲਿਓ ਕਿ ਆਲਟ ਪੁਲੀਸੀਆ ਦੇ ਨਾਲ ਬਲੋਕੋ ਸਤਰਾ ਦਾ ਆਲ ਹੈ ਬਲੋਕੋ ਸਤਰਾ ਦਾ ਆਲ ਹੈ ਬਲੋਕੋ ਸਤਰਾ ਦਾ ਆਲ ਹੈ ਅਤੇ ਸਵਾਲ ਫਿਰ ਹੋਣ ਦੇ ਠੀਕ ਆਲਤ ਪੁਲੀਸੀਆ ਦੇ ਨਾਲ ਇਹ ਵਾਲੇ ਸਵਾਲ ਸਾਡੇ ਵੇਰੋ ਹੋਣ ਦੇ ਇਸ ਤੋਂ ਇਲਾਵਾ ਸਵਾਲ ਨੰਬਰ 6 ਜਿੰਨੇ ਵੀ ਨੇ ਉਹਨਾਂ ਨੂੰ ਤੁਸੀਂ ਫਾਲਸੋ ਕਰ ਦੇਣਾ ਇਸ ਤਸਵੀਰ ਦੇ ਨਾਲ ਇਹ ਤਸਵੀਰ ਆਈਏ ਬਲੋਕੋ ਆ ਗਿਆ ਤਾਂ ਵੇਰੋ ਕਰ ਦਿਆ ਜੇ ਬਾਕੀ ਫਾਲਸੋ ਕਰ ਦਿਆ ਜੇ ਇਹ ਸਮਝੋ ਇਹ ਸਾਡਾ ਗੈਸ ਹੋ ਗਿਆ 223 ਨੰਬਰ ਪੇਜ ਦਾ ਸਵਾਲ ਨੰਬਰ 6 ਵੇ ਇਲਸਨੀ ਵਾਲੇ ਰਾਫੀ ਗ੍ਰਾਹ ਤੋਂ ਦਿਖਾਇਆ ਗਿਆ ਸਿਗਨਲ ਓਬਲੀਗਾ ਲਾਜ਼ਮ ਆਰ ਆਲ ਇੰਤਾਰੇ ਰੁਕਣਾ ਆਸਤਾ ਹੋਣਾ ਪਿਰਾ ਸਿਰ ਪ੍ਰੋਂਤੀ ਆ ਫਿਰ ਮਾਰਸੀ ਉੱਠ ਤਿਆਰ ਹੋ ਜਾਣਾ ਰੁਕਣ ਵਾਸਤੇ ਇਨ ਕਾਜ਼ੋ ਦੀ ਸੁਣ ਲਿਆ ਸੀ ਉਹਨੇ ਦਾ ਪਾਰਟ ਦੇ ਲਈ ਆ ਜੇਨਤੀ ਅਗਰ ਤੁਹਾਨੂੰ ਇਸ਼ਾਰਾ ਦਿੱਤਾ ਜਾਏ ਜਿਹੜਾ ਏਜੰਟ ਨੇ ਉਹਨਾਂ ਦੀ ਤਰਫੋਂ ਇਸ਼ਾਰਾ ਦਿੱਤਾ ਜਾਏ ਤਾਂ ਫਿਰ ਤੁਹਾਡੇ ਵਾਸਤੇ ਲਾਜ਼ਮ ਰੁਕ ਜਾਣਾ ਅਤੇ ਆਸਤਾ ਹੋਣਾ ਲਾਜ਼ਮੀ ਫਾਲਸ ਹੋ ਗਿਆ ਸਵਾਲ ਨੰਬਰ 7 ਇਲਸਨੀ ਵਾਲੇ ਰਾਫੀ ਗ੍ਰਾਹ ਤੋਂ ਦਿਖਾਇਆ ਗਿਆ ਸਿਗਨਲ ਪ੍ਰੇਸਨ ਲਿਆ ਗਾਹ ਪਿਆ ਕਰਦਾ ਉਨ ਕੁਨ ਫਿਊਨੇ ਦੀ ਸਤਾ ਤੋਂ ਕੁਨ ਓਬਲੀਗੋ ਦੀ ਅਰੈਸਟਾਰ ਸੀ ਦਿਖਾਇਆ ਗਿਆ ਸਿਗਨਲ ਇੱਕ ਬਾਰਡਰ ਹੈ ਜਿੱਥੇ ਉੱਤੇ ਰੁਕਣਾ ਤੁਹਾਡੇ ਉੱਤੇ ਲਾਜ਼ਮ ਹੈ ਅਗਾਹ ਪਿਆ ਕਰਦਾ ਕਿ ਬਾਰਡਰ ਪੁਆਇੰਟ ਹੈ ਜਿੱਥੇ ਤੁਹਾਡੇ ਉੱਤੇ ਰੁਕਣਾ ਲਾਜ਼ਮ ਹੈ ਫਾਲਸ ਸਵਾਲ ਨੰਬਰ 8 ਇਲਸਨੀ ਵਾਲੇ ਰਾਫੀ ਗ੍ਰਾਹ ਤੋਂ ਦਿਖਾਇਆ ਗਿਆ ਸਿਗਨਲ ਸਿਣ ਲਿਆ ਇਸ਼ਾਰਾ ਕਰ ਰਿਹਾ ਦੱਸ ਰਿਹਾ ਉਹਨਾਂ ਸਤਾਸੀਓਂ ਨੇ ਆਊਟ ਸਰਾਦਾ ਲੇ ਆਊਟ ਸਰਾਦੇ ਦਾ ਸਟੇਸ਼ਨ ਹੈ ਅਲਖਵਾਲ ਹੈ ਜਿੱਥੇ ਓਬਲੀਗਾਟੋਰੀ ਉਹ ਲਾਜ਼ਮੀ ਹੈ ਫਿਰ ਮਾਰਸੀ ਰੁਕ ਜਾਣਾ ਆਊਟ ਸਰਾਦੇ ਦਾ ਅੰਦਰ ਸਟੇਸ਼ਨ ਹੈ ਜਿੱਥੇ ਰੁਕਣਾ ਲਾਜ਼ਮ ਹੈ ਅਤੇ ਫਾਲਸ ਹੋ ਗਿਆ ਸਵਾਲ ਨੰਬਰ 9 ਇਲਸਨੀ ਵਾਲੇ ਰਾਫੀ ਗ੍ਰਾਹ ਤੋਂ ਦਿਖਾਇਆ ਗਿਆ ਸਿਗਨਲ ਇੰਪੋਨ ਨੇ ਹੁਕਮ ਦਿੰਦਾ ਪਿਆ ਦੀ ਫਿਰ ਮਾਰਸੀ ਰੁਕ ਜਾਓ ਇਹ ਦਾਰੇ ਪਰੇ 'ਚ ਦਿਨ ਦਾ ਹੱਕ ਦਵੋ ਅਮੇਜ਼ੀ ਦੇਲਾ ਪੁਲਿਸ ਆ ਜਿਹੜੀਆਂ ਪੁਲਿਸ ਦੀਆਂ ਗੱਡੀਆਂ ਨੇ
ਫਾਲਸੋ ਸਵਾਲ ਨੰਬਰ 10 ਇਲ ਸਿਨਿਆਲੇ ਰਾਫੀ ਗਰਾ ਤੋਂ ਦਿਖਾਇਆ ਗਿਆ ਸਿਗਨਲ ਸਿਨ ਲਿਆ ਇਸ਼ਾਰਾ ਦੇ ਰਿਹਾ ਲਾ ਵਿੱਚ ਨਾਨਜ਼ਾ ਨਜ਼ਦੀਕ ਦੀ ਉਹਨੂੰ ਕੰਟਰੋਲੋ ਦੋਗਾ ਨਾਲ ਹੈ ਕਸਟਮ ਪੁਆਇੰਟ ਨਜ਼ਦੀਕ ਹੈ ਫਾਲਸ ਹੋ ਗਿਆ ਹੁਣ ਦੋਗਾ ਨਾਲ ਹੈ ਆ ਗਿਆ ਅਤੇ ਤੁਸਾਂ ਕੀ ਵੇਖਣਾ ਸਿੱਧਾ ਤੁਹਾਡਾ ਧਿਆਨ ਆਪਣੀ ਤਸਵੀਰ 'ਤੇ ਜਾਣਾ ਚਾਹੀਦਾ ਹੈ ਅਤੇ ਆਲਤ ਪੁਲੀਸੀਆ ਦਾ ਤੁਹਾਡਾ ਕਸਟਮ ਪੁਆਇੰਟ ਫਾਲਸ ਹੋਵੇ ਅਤੇ ਜੇ ਫਰਜ਼ ਕਰੋ ਆਲਤ ਪੁਲੀਸੀਆ ਆ ਗਿਆ ਅਤੇ ਅਗਰ ਤੁਹਾਡਾ ਧਿਆਨ ਆਈਏ ਨਾ ਬਲੋਕੋ ਵੱਲ ਬਲੋਕੋ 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 ਅਤੇ ਸਵਾਲ ਨੂੰ ਤੁਸੀਂ ਵੇਰੋ ਕਰ ਦੇਵੋ ਆਲਤ ਪੁਲੀਸੀਆ ਆ ਗਿਆ ਤੁਸਾਂ ਵੇਖਿਆ ਬਈ ਸਵਾਲ ਦੇ ਵਿੱਚ ਕਿਧਰੇ ਵੀ ਬਲੋਕੋ ਨਹੀਂ ਫਾਲਸੋ ਬਲੋਕੋ ਨਹੀਂ ਫਾਲਸੋ ਬਲੋਕੋ ਨਹੀਂ ਫਾਲਸੋ ਬਲੋਕੋ ਨਹੀਂ ਸਾਡਾ ਪੇਜ ਤਕਰੀਬਨ ਕਲੀਅਰ ਹੋ ਜਾਂਦਾ ਉਂਝ ਵੀ ਪੇਜ ਨੂੰ ਸਮਝੋ ਪਲੱਸ ਆ ਜ਼ਿਹਨ 'ਚ ਗੈਸ ਵੀ ਰੱਖ 224 ਨੰਬਰ ਪੇਜ 'ਤੇ ਆ ਗਿਆ ਆਲਤ ਸਤਾਸੀਓਂ ਨੇ ਆਉਂਦੇ ਨੇ ਤਵੱਜਾ ਕਰੋ ਤੁਸੀਂ ਆਉਂਦੇ ਹੋ ਨਾ ਪੇ ਆਲਤ ਤਵੱਜਾ ਕਰੋ ਅਲਰਟ ਹੋਈਓ ਅੱਗੇ ਸਟੇਸ਼ਨ ਆ ਗਿਆ ਸਟੇਸ਼ਨ ਕਿਹੜਾ ਮੋਟਰਵੇ ਇਟਲੀ 'ਚ ਆਊਟ ਸਰਾਧਾ ਜਿੱਥੇ ਅਸੀਂ ਪੈਸੇ ਪੇ ਕਰਨੇ ਆ ਉਹ ਵਾਲਾ ਸਟੇਸ਼ਨ ਆ ਗਿਆ ਯਾਨੀ ਕਿ ਆਊਟੋ ਸਤਰਾਧਾ ਆ ਗਿਆ ਇੱਥੇ ਤੁਸੀਂ ਪੈਸੇ ਪੇ ਕਰਨਾ ਅਤੇ ਅੱਗੇ ਜਾਣਾ ਇਹ ਵੇ ਆਲਤ ਸਤਾਸੀਓਂ ਦਾ ਅਗਰ ਤੁਸੀਂ ਹੁਣ ਆਊਟੋ ਸਰਾਧੇ 'ਤੇ ਜਾਓਗੇ ਗੌਰ ਕਰਿਓ ਤਾਂ ਤੁਹਾਨੂੰ ਇਹ ਵਾਲਾ ਸਾਈਨ ਮਿਲੇਗਾ ਸਵਾਲ ਨੰਬਰ 1 ਇਲ ਸਿਨਿਆਲੇ ਰਾਫੀ ਗੁਰਾਤ ਤੋਂ ਦਿਖਾਇਆ ਗਿਆ ਸਿਗਨਲ ਓਬਲੀਗਾ ਲਾਜ਼ਮ ਹੈ ਅਰੇਸਤਾਰ ਸੀ ਰੁਕ ਜਾਣਾ ਅਲ ਅਚੇ ਸੋ ਆਊਟੋ ਸਰਾਧਾਲ ਰੋਡ 'ਚ ਦਾਖਲ ਹੋਣ ਤੋਂ ਪਹਿਲਾਂ ਰੁਕਣਾ ਲਾਜ਼ਮੀ ਹੈ ਵੇਰੋ ਸਵਾਲ ਨੰਬਰ 2 ਇਲ ਸਿਨਿਆਲੇ ਰਾਫੀ ਗੁਰਾਤ ਦਿਖਾਇਆ ਗਿਆ ਸਿਗਨਲ ਇੰਪੋ ਨੇ ਹੁਕਮ ਦਿੰਦਾ ਪਿਆ ਅਲਾ ਓਬਲੀਗੋ ਲਾਜ਼ਮੀ ਦੀ ਰਾਲਿਨ ਤਾਰੇ ਆਸਤਾ ਹੋ ਜਾਣਾ ਇਹ ਫਿਰ ਮਾਰ ਸੀ ਉਹ ਰੁਕ ਜਾਣਾ ਪਿਰਲਾ ਓਪੇਰਾਸੀਓਨ ਹੈ ਓਪਰੇਸ਼ਨ ਵਾਸਤੇ ਦੀਪੇ ਦਾਜੋ ਜਿਹੜੇ ਪੈਸੇ ਪੇ ਕਰਨੇ ਹੁੰਦੇ ਨੇ ਆਊਟੋ ਸਰਾਧਾਲ ਰੋਡ ਦੇ ਪੇਦਾਜਾ ਹੁੰਦਾ ਟੋਲ ਜਿਹੜਾ ਤੁਸੀਂ ਪੇ ਕਰਦੇ ਹੋ ਪੈਸੇ ਦੇਣ ਦੇ ਆਊਟੋ ਸਰਾਧੇ ਦੇ ਸਵਾਲ ਨੰਬਰ 3 ਇਲ ਸਿਨਿਆਲੇ ਰਾਫੀ ਗੁਰਾਤ ਤੋਂ ਦਿਖਾਇਆ ਗਿਆ ਸਿਗਨਲ ਸਿਨ ਲਿਆ ਇਸ਼ਾਰਾ ਦੇ ਰਿਹਾ ਉਹਨਾਂ ਸਤਾਸੀਓਂ ਨੇ ਇੱਕ ਸਟੇਸ਼ਨ ਹੈ ਆਊਟੋ ਸਰਾਧਾਲ ਆਊਟੋ ਸਰਾਧੇ ਦਾ ਅਲਕੁਆਲ ਹੈ ਜਿੱਥੇ ਓਬਲੀਗਾਟੋਰੀ ਫਿਰ ਮਾਰਸੀ ਲਾਜ਼ਮੀ ਹੈ ਰੁਕ ਜਾਣਾ ਸਵਾਲ ਨੰਬਰ 4 ਇਲ ਸਿਨਿਆਲੇ ਰਾਫੀ ਗੁਰਾਤ ਤੋਂ ਦਿਖਾਇਆ ਗਿਆ ਸਿਗਨਲ ਪ੍ਰਿਸਕ੍ਰੀਵ ਕਹਿਤਾ ਹੈ ਦੀ ਔਰ ਰਿਸਤਾਰ ਸੀ ਰੁਕ ਜਾਓ ਅਲਕਾਜ਼ੇਲੋ ਆਊਟੋਸਟਰਾਦਾਲ ਜਿਹੜੇ ਟੂਲ ਬੋਥ ਨੇ ਪਿਰਲਾ ਓਪੇਰਾਸੀਓਨ ਹੈ ਓਪਰੇਸ਼ਨ ਵਾਸਤੇ ਦੀਪੇ ਦਾਜੋ ਪੈਸੇ ਪੇ ਕਰਨ ਵਾਸਤੇ ਯਾਨੀ ਕਿ ਪੈਸੇ ਕਾਜ਼ੇਲੋ ਆਊਟੋਸਟਰਾਦਾਲ ਜਿਹੜੇ ਡੱਬੇ ਬਣੇ ਨਾ ਜਿਹਦੇ 'ਚ ਬੰਦੇ ਬੈਠੇ ਹੁੰਦੇ ਨੇ ਅਤੇ ਤੁਸੀਂ ਅਗਰ ਆਊਟੋਸਟਰਾਦੇ 'ਤੇ ਜਾਂਦੇ ਹੋ ਗੱਡੀ ਲੈ ਕੇ ਤਾਂ ਤੁਸੀਂ ਕੀ ਕਰਦੇ ਹੋ ਆਪਣਾ ਇਹਨੂੰ ਪੈਸੇ ਦਿੰਦੇ ਹੋ ਫਿਰ ਇੱਥੇ ਜ਼ਬਾਰਾ ਲੱਗਾ ਹੁੰਦਾ ਇਹਨੂੰ ਐਂ ਜੋ ਉਹ ਤਾਂ ਕਾਰ ਹੜਦੇ ਨੇ ਜ਼ਬਾਰਿਆਂ 'ਤੇ ਤੁਸੀਂ ਲੰਘ ਜਾਂਦੇ ਹੋ ਆਉਂਦਾ ਕੀ ਪਿਆਉਂਦਾ ਲਾਜ਼ਮ ਹੈ ਰੁਕ ਜਾਣਾ ਕਾਜ਼ੇਲੋ ਆਊਟੋ ਸਰਾਧਾਲ ਅਤੇ ਪਿਰ ਲਓ ਪਿਰ ਅਸੀਓਨੇ ਅਤੇ ਪਿਰ ਦਾਜੋ ਜਿਹੜਾ ਪੈਸੇ ਪੇ ਕਰਨ ਦਾ ਓਪਰੇਸ਼ਨ ਹੈ ਨਾ ਉਹਦੇ ਵਾਸਤੇ ਲਾਜ਼ਮੀ ਰੁਕ ਜਾਣਾ ਵੇਰੋ ਸਵਾਲ ਨੰਬਰ 5 ਇਲ ਸਿਨਿਆਲੇ ਰਾਫੀ ਗੁਰਾਤ ਤੋਂ ਦਿਖਾਇਆ ਗਿਆ ਸਿਗਨਲ ਇਹ ਪੋਸਟ ਲੱਗਿਆ ਹੁੰਦਾ ਇਨ ਕੋਰਿਸਪੋਂਡੈਂਜ਼ਾ ਨਜ਼ਦੀਕ ਦਿੱਲੀ ਅੱਛੇ ਸੀ ਆਊਟੋ ਸਰਾਧਾਲ ਜਿੱਥੇ ਤੁਸੀਂ ਆਊਟੋ ਸਰਾਧੇ 'ਤੇ ਦਾਖਲ ਹੋਣਾ ਹੁੰਦਾ ਕੰਟਰੋਲਾਤੀ ਦੋਵੇਂ ਓਬਲੀਗਾਟੋਰੀ ਫਰਮਾਸ ਜਿੱਥੇ ਲਾਜ਼ਮੀ ਰੁਕ ਜਾਣਾ ਜੀ ਬਿਲਕੁਲ ਠੀਕ ਹੈ ਆਊਟ ਸਰਾਧੇ 'ਤੇ ਜਿਹੜੇ ਬੂਥ ਨੇ ਇਹਨਾਂ ਜਦੋਂ ਤੁਸੀਂ ਲੰਘਦੇ ਹੋ ਅਤੇ ਟਿਕਟ ਲੈਣ ਵਾਸਤੇ ਜਾਂ ਬਾਜ਼ ਦਫ਼ਾ ਬਾਜ਼ ਐਸੇ ਇੱਥੇ ਆਊਟ ਸਰਾਧੇ ਨੇ ਜਿੱਥੇ ਤੁਸੀਂ ਪੇ ਕਰਦੇ ਹੋ ਫਿਕਸ ਰੇਟ ਨੇ 1 ਐਰੋ 2 ਐਰੋ 3 ਐਰੋ ਤੁਸੀਂ ਪੇ ਕਰਕੇ ਜਾਂਦੇ ਹੋ ਅਤੇ ਆਉਂਦਾ ਇੱਥੇ ਰੁਕਣਾ ਲਾਜ਼ਮੀ ਅਤੇ ਵੇਰੋ ਹੋ ਜਾਂਦੇ ਨੇ ਸਵਾਲ ਸਾਡੇ ਅੱਛਾ ਸਵਾਲ ਨੰਬਰ ਆ ਗਿਆ 6 ਇਲ ਸਿਨਿਆਲੇ ਰਾਫੀ ਗੁਰਾਤ ਤੋਂ ਦਿਖਾਇਆ ਗਿਆ ਸਿਗਨਲ ਸਿਨ ਲਿਆ ਇਸ਼ਾਰਾ ਦੇ ਰਿਹਾ ਲਾ ਪ੍ਰਜੈਂਸਾ ਮੌਜੂਦਗੀ ਦੀ ਉਨ ਕਮਾਂਡ ਦੀ ਸਤਾਸੀ ਉਹਨੇ ਕਾਰਾਬਨੀ ਏਰੀ ਕੁਨ ਪੋਸਟ ਦੀ ਬਲੋਕੋ ਕਾਰਾਬਨੇਰੀ ਦਾ ਸਟੇਸ਼ਨ ਹੈ ਜਿੰਨਾ ਬਲਾਕ ਕੀਤਾ ਫਾਲਸ ਹੋ ਗਿਆ ਹੁਣ ਕੀ ਤੁਸਾਂ ਵੇਖਣਾ ਹੈ ਕਾਰਾਬਨੇਰੀ ਪਿਆਉਂਦਾ ਆਲਤ ਸਤਾਸੀਓਂ ਨੇ ਯਾਰ ਇਹ ਤੁਸਾਂ ਆਖਣਾ ਇਹ ਤਾਂ ਬੂਥ ਹੈ ਆਊਟੋ ਸਰਾਧੇ ਦਾ ਜਿੱਥੇ ਅਸੀਂ ਪੈਸੇ ਪੇ ਕਰਨੇ ਆ ਅਤੇ ਕਾਰਾਬਨੇਰੀ ਆਉਂਦਾ ਪਿਆ ਤਾਂ ਫਾਲਸ ਹੋ ਗਿਆ ਕੋਈ ਤਲਕ ਨਹੀਂ ਸਤਾਸੀਓਂ ਨੇ ਤਾਂ ਫਿਰ ਵੀ ਆ ਰਹੀ ਆ ਟ੍ਰੇਨ ਸਟੇਸ਼ਨ ਆਉਂਦਾ ਗਾਹ ਪਾ ਕਰਦਾ ਟ੍ਰੇਨ ਸਟੇਸ਼ਨ ਫਾਲਸੋ ਨਹੀਂ ਸਤਾਸੀਓਂ ਨੇ ਤਾਂ ਫਿਰ ਵੀ ਆ ਰਹੀ ਆ ਨਹੀਂ ਆਇਆ
Alt stazione, autostradale, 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 ਜੇ ਹੱਲੇ ਨਾ ਤੁਹਾਨੂੰ ਯਾਦ ਹੋਏ ਤਾਂ ਫਿਰ ਕਿੰਜ ਹੋਣਾ ਕੀ ਖਿਆਲ ਹੈ। ਹੁਣ ਜਿਹਦੇ ਵੀ ਆਟੋਸਟਰਾਦਾਲੇ ਵਾਲੇ ਸਵਾਲ ਵੇਰੋ ਨੇ, ਇੱਥੇ ਇੱਕ ਸਵਾਲ ਫਾਲਸ ਹੋਵੇ, ਬਾਕੀ ਇਹਦੇ ਸਾਰੇ ਹੀ ਵੇਰੋ ਨੇ, ਅੱਠਵਾਂ ਫਾਲਸ ਹੋਵੇ। ਇਹ ਹੁਣ ਵੇਤਿਆ ਦੇ ਨਾਲ ਵੇਰੋ ਫਾਲਸ ਹੋਇਆ। ਇਲਸਨੇ ਵਾਲੇ ਫਿਗੁਰਾ ਤੋਂ ਦਿਖਾਇਆ ਗਿਆ ਸਿਗਨਲ ਵੇਤਲਾ 600 ਦਾਖਲਾ ਮਨਾ ਪਿਆ ਕਰਦਾ, ਅਦੋਂ ਨੂੰ ਆ ਰਹੀ ਹੈ ਰਿਜ਼ਰਵਾਤ ਤੋਂ, ਇੱਕ ਜਗ੍ਹਾ ਸਪੈਸ਼ਲ ਬਣਾਈ ਗਈ ਹੈ। ਅਮੇਜ਼ੀ ਦੇ ਲਾ ਸੋਚੀ ਤਾਂ ਉਤਸਰਾਦਾਲੇ ਆਟੋ ਦੇ ਉਸਤਰਾਦਾਲੇ ਦੀਆਂ ਗੱਡੀਆਂ ਵਾਸਤੇ ਸਪੈਸ਼ਲ ਜਗ੍ਹਾ ਬਣਾਈ ਗਈ। ਫਾਲਸ ਹੋ ਗਿਆ, ਸਿਰਫ ਇਹ ਵਾਲਾ ਫਾਲਸ ਹੋਵੇ, ਬਾਕੀ ਆਟੋਸਤਰਾਦਾਲੇ ਵਾਲੇ ਵੇਰੋ ਨੇ। ਠੀਕ ਹੈ, ਵੇਤਲਾ 600 ਨਹੀਂ ਪਿਆ ਕਰਦਾ ਹੁੰਦਾ ਨਾ, ਇਹਦਾ ਮਕਸਦ ਕੀ ਹੈ ਕਿ ਤੁਸੀਂ ਰੁਕੋ, ਫਿਰ ਮਾਰਸੀ ਕਰੋ, ਆਸਤਾ ਉਹ ਪੈਸੇ ਪੇ ਕਰੋ ਅਤੇ ਜਾਓ। ਵੇਤਲਾ ਸੀਨ ਨਹੀਂ ਹੈ। ਇਲਸਨੇ ਵਾਲੇ ਦਾ ਫਿਗਰਾ ਤੋਂ ਇੰਦੀਕਾ ਇਲ ਪੁੰਤੋ, ਇੱਕ ਪੁਆਇੰਟ ਹੈ ਓਵੇ ਜਿੱਥੇ ਓਕੋਰੇ ਜ਼ਰੂਰੀ ਹੈ, ਫਿਰ ਮਾਰਸੀ ਰੁਕ ਜਾਣਾ, ਫਿਰ ਕਾਰੀ ਕਾਰ ਹੈ ਓਡਲੋਡ ਕਰਨਾ ਆਟੋ ਵੇ ਤੁਰੇ ਨੂੰ, ਜਿਹੜੀ 9 ਸੀਟਰ ਗੱਡੀ ਹੁੰਦੀ ਹੈ ਸੁਲ ਤਰੇਨੋ ਟ੍ਰੇਨ ਦੇ ਉੱਤੇ ਆਉਂਦਾ ਹੈ, ਉਹ ਪੁਆਇੰਟ ਹੈ ਜਿੱਥੇ ਤੁਸੀਂ ਆਪਣੀ ਆਟੋ ਵੇ ਤੁਰੇ ਨੂੰ ਟ੍ਰੇਨ 'ਤੇ ਲੋਡ ਕਰਨਾ। ਫਾਲਸੋ 10। ਇਲਸਨੇ ਵਾਲੇ ਦਾ ਫਿਗਰਾ ਤੋਂ ਦਿਖਾਇਆ ਗਿਆ ਸਿਗਨਲ ਪੋ ਇੰਦੀਕਾਰ ਹੈ, ਹੋ ਸਕਦਾ ਤੁਹਾਨੂੰ ਇਸ਼ਾਰਾ ਦੇ ਰਿਹਾ ਹੈ। ਇਲ ਪੁੰਤੋ, ਇੱਕ ਪੁਆਇੰਟ ਹੈ ਦੀ ਅਰੈਸਟੋ, ਜਿੱਥੇ ਤੁਸਾਂ ਰੁਕਣਾ ਹੈ, ਨਹੀਂ ਪੁੰਤੀਲੀ ਦੀ ਇਮਬਾਰਕ ਦੀ ਨਾਵੀ ਤਰਾ ਗੇਤੋ, ਜਿੱਥੇ ਤੁਸਾਂ ਬੋਰਡਿੰਗ ਕਰਵਾਉਣੀ ਹੈ ਆਪਣਾ ਸ਼ਿਪ ਦੀ। ਅਤੇ ਫਾਲਸ ਹੋ ਗਿਆ, ਇਹ ਵੀ ਉਹ ਚੀਜ਼ ਨਹੀਂ ਹੈ। ਅਤੇ ਇੰਤਹਾਈ ਈਜ਼ੀ ਨੇ ਇਹ ਵੀ, ਅਗਰ ਤੁਸੀਂ ਵੇਖੋ ਤਿੰਨ ਹੀ ਪੇਜ ਨੇ। ਆਲਤ ਸਤਾਸੀਓਨ ਕੁਨੈਕਟ ਆਟੋਸਤਰਾ ਦੇ ਨਾਲ, ਆਟੋਸਤਰਾ ਦਾਲ ਹੈ, ਆਟੋ ਸਤਰਾ ਦਾਲ ਹੈ, ਆਟੋ ਸਤਰਾ ਦਾਲ ਹੈ। ਅਤੇ ਅੱਛਾ ਜੀ, ਆਟੋ ਸਤਰਾ ਦਾਲ ਹੈ, ਠੀਕ ਹੋ ਗਿਆ। ਆਲਤ ਸਤਾਸੀਓਨ ਇਹਦੇ ਨਾਲ ਹੈ, ਇਹ ਇੱਕ ਸਵਾਲ ਫਾਲਸ ਵੀ ਜਿੱਥੇ ਵੇਤਲਾ 600 ਕਰਦਾ ਆਟੋ ਸਤਰਾ ਦਾਲ ਹੈ, ਅਤੇ ਬਾਕੀ ਅਗਰ ਆਲਤ ਸਤਾਸੀਓਨ ਦੇ ਨਾਲ ਕਾਰਾ ਵੀ ਨਹੀਂ ਆ ਰਹੀ ਹੈ, ਫਿਰ ਉਹ ਵੀ ਆ ਰਹੀ ਹੈ ਤਰੇਨੋ ਮੈਂ ਯਾਤਰਾ ਗੇਤ ਹੋਵੇ ਬੋਰਡਿੰਗ ਲੈਣੀ ਹੈ ਸ਼ਿਪ ਦੇ ਵਾਸਤੇ, ਅਤੇ ਸਾਰੇ ਫਾਲਸ ਨੇ। ਇੱਕ ਦਫਾ ਫਿਰ ਰਿਪੀਟ ਕਰਨਾ, ਆਲਤ ਪੁਲੀਸੀਆ ਦੇ ਨਾਲ ਇਹ ਵੇ ਕੇ ਰੋਡ ਜਿਹੜਾ ਬਲਾਕ ਕਰਦੇ ਨੇ ਪੁਲਿਸ ਵਾਲੇ, ਇਹਦੇ ਨਾਲ ਬਲੋਕੋ ਵੇ ਅਤੇ ਵੇਰੋ ਵੇਰੋ ਵੇਰੋ, ਬਲੋਕੋ ਤੋਂ ਇਲਾਵਾ ਜਿਹੜਾ ਵੀ ਆਏਗਾ ਹੁਣ ਤੁਸਾਂ ਫਾਲਸ ਕਰ ਦੇਣਾ। ਇਹ ਦੁਕਾਨ ਹੈ, ਇਹ ਕਸਟਮ ਵਾਲਾ, ਕਸਟਮ ਦੇ ਨਾਲ ਡਿਪੈਂਡ ਕਰਦਾ ਇਹ। ਚਲੋ ਤੁਹਾਨੂੰ ਉਂਝ ਵੀ ਦੱਸ ਦਿੱਤਾ, ਇਹਦਾ ਤੁਸੀਂ ਗੈਸ ਨਹੀਂ ਯਾਦ ਰੱਖਣਾ। ਅਤੇ ਇਹ ਘੋਰਿਆਂ ਲੈਂਦੇ ਤੁਹਾਨੂੰ ਪਤਾ ਚੱਲ ਗਿਆ। ਅੱਛਾ, ਜਾਂਦਿਆਂ ਜਾਂਦਿਆਂ ਸਾਡਾ ਚੈਪਟਰ ਤਾਂ ਅਲਹਮਦੁਲਿਲਾ ਖਤਮ ਹੋ ਗਿਆ ਵਾਲਾ, ਇਹ ਤੁਹਾਨੂੰ ਪਤਾ ਚੱਲ ਗਿਆ ਨਾ, ਇਹ ਸਿਰਫ ਪੈਦਲ ਚੱਲਣ ਵਾਲਿਆਂ ਦਾ ਰਸਤਾ, ਪੈਦਲ ਚੱਲਣ ਵਾਲਿਆਂ ਦਾ ਰਸਤਾ ਖਤਮ ਹੋ ਗਿਆ। ਸਾਈਕਲਾਂ ਵਾਲੇ ਦਾ ਪਿਸਤਾ ਚਿਕਲਾ ਵੀ ਲਏ, ਫਿਰ ਨੇ ਪਿਸਤਾ ਚਿਕਲਾ ਵੀ ਲਏ। ਇਹ ਅਕਾਂਤੋ ਵੇ ਜੁਰੇ ਹੈ ਜਾਂ ਨਾਲ ਹੈ, ਇਹਨਾਂ ਦੇ ਵਿੱਚ ਤੁਸੀਂ ਫਰਕ ਰੱਖਣਾ ਹੈ। ਇਹ ਜਿਹੜਾ ਆਪਣਾ ਅਕਾਂਤੋ ਸੀ, ਫਿਆਂਕੋ ਸੀ, ਯਾਨੀ ਕਿ ਦੋਵੇਂ ਨਾਲ ਨਾਲ ਸਨ ਜਾਂ ਜੁੜੇ ਸਨ ਰਸਤੇ, ਉਹ ਮੁੱਕ ਗਿਆ। ਇਹ ਇਕੱਠਾ ਰਸਤਾ ਸਾਈਕਲਾਂ ਵਾਲਿਆਂ ਦਾ। ਅਤੇ ਇਹ ਸਿਰਫ ਪੇਜ ਅਗਰ ਤੁਸੀਂ ਸਮਝ ਜਾਓਗੇ ਇੰਤਹਾਈ ਈਜ਼ੀ ਨੇ, ਨਹੀਂ ਤਾਂ ਬਹੁਤ ਕਨਫਿਊਜ਼ਨ ਹੁੰਦੀ ਹੈ, ਬਹੁਤ ਗਲਤੀਆਂ ਹੋ ਜਾਂਦੀਆਂ ਨੇ। ਅਤੇ ਮੈਂ ਪੂਰੀ ਕੋਸ਼ਿਸ਼ ਕੀਤੀ ਹੈ, ਬਾਕੀ ਅੱਲਾ ਤੁਹਾਨੂੰ ਕਾਮਯਾਬ ਕਰੇ। ਅਲਹਮਦੁਲਿਲਾ ਅਸਾਂ ਅੱਜ ਚੈਪਟਰ ਨੰਬਰ 4 ਮੁਕਾ ਲਿਆ, ਅਤੇ ਅੱਲਾ ਦੇ ਕਰਮ ਦੇ ਨਾਲ ਕੱਲ੍ਹ ਅਸੀਂ ਚੈਪਟਰ ਨੰਬਰ 5 ਸ਼ੁਰੂ ਕਰਾਂਗੇ। ਅਤੇ ਖੂਬ ਤਿਆਰੀ ਕਰੋ, ਖੂਬ ਕੁਇਜ਼ ਕਰੋ, ਅਤੇ ਅੱਗੇ ਮੈਂ ਫਿਰ ਆਉਂਦਾ ਕਿ ਅੱਗੇ ਜਾਣ ਦੀ ਜ਼ਿਆਦਾ ਕੋਸ਼ਿਸ਼ ਨਹੀਂ ਕਰਨੀ। ਖਰਗੋਸ਼ ਦੀ ਚਾਲ ਤੋਂ ਬਿਹਤਰ ਹੈ ਕਿ ਕਛੂਏ ਦੀ ਚਾਲ ਦੇ ਨਾਲ ਆਸਤਾ ਆਸਤਾ ਭਾਵੇਂ ਚੱਲਦੇ ਜਾਓ, ਲੇਕਿਨ ਸਮਝ ਕੇ ਚੱਲੋ। ਅਤੇ ਇਨਸ਼ਾਅੱਲਾ ਜਿਹੜੇ ਮੇਰੇ ਨਾਲ ਸਟੂਡੈਂਟ ਕੁਨੈਕਟ ਨੇ, ਜਿਨ੍ਹਾਂ ਜਿਹੜਾ ਰਾਬਤਾ ਕਰਦੇ ਨੇ, ਐਸੇ ਵੀ ਆਪਣਾ ਬਾਜ਼ ਸਟੂਡੈਂਟ ਨੇ ਕਿ ਜਿਨ੍ਹਾਂ ਨੂੰ ਜ਼ੁਬਾਨ 'ਤੇ ਜ਼ੀਰੋ ਹੁੰਦੀ ਹੈ ਬਿਲਕੁਲ, ਲੇਕਿਨ ਇਹ ਵੇਖਿਓ 0101 ਸੰਸ ਕੇ ਦੇ ਪੇ ਕਰਦੇ ਨੇ। ਅਤੇ ਖੂਬ ਤਿਆਰੀ ਕਰੋ ਤੁਹਾਡੀ ਮਿਹਨਤ ਦੇ ਨਾਲ ਹੈ, ਅਤੇ ਪਤੈਨਤੇ ਇਨਸ਼ਾਅੱਲਾ ਤਾਲਾ ਆਉਣ ਵਾਲਿਆਂ ਦਿਨਾਂ ਦੇ ਵਿੱਚ ਤੁਹਾਡੀ ਜੇਬ 'ਚ ਹੋਏਗਾ, ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ। ਅਤੇ ਅਸਲਾਮ ਅਲੈਕੁਮ, ਫੀ ਅਮਾਨਿਲਾ।